ਅਸੀਂ ਆਪਣੇ ਇੱਕ ਕਰਪਟ ਪਟਵਾਰੀ ਦੀ ਹਮਾਇਤ ਦੇ ਵਿੱਚ ਸੀਐਮ ਸਾਹਿਬ ਨੂੰ ਡਰਾ ਰਹੇ ਹਾਂ, ਸਰਕਾਰ ਨੂੰ ਡਰਾ ਰਹੇ ਹਾਂ। ਜਦੋਂ ਸਰਕਾਰ ਨੇ ਸਖਤਾਈ ਕੀਤੀ ਤਾਂ ਤੁਸੀਂ ਆਪਣਾ ਮਸਲਾ ਹੋਰ ਪਾਸੇ ਨੂੰ ਲੈ ਗਏ। ਪਹਿਲਾਂ ਤਾਂ ਨਹੀਂ ਸੀ ਕਿਸੇ ਨੂੰ ਪਤਾ ਵੀ ਹੋ ਕੀ ਰਿਹਾ ਹੈ, ਪਰ ਜਦੋਂ ਵਿਜੀਲੈਂਸ ਨੇ ਕਾਰਵਾਈ ਸ਼ੁਰੂ ਕਰੀ ਉਦੋਂ ਕੁੱਲ ਨਿਕਲ ਕੇ ਸਾਹਮਣੇ ਆਉਂਦਾ ਵੀ ਐਡੇ ਕਰੋੜਾਂ ਦਾ ਕੋਈ ਮਾਮਲਾ ਉਲਝਿਆ ਹੋਇਆ ਸੀਗਾ। ਫਸਲ ਹਾੜੀ ਦੀ 2016 ਦੇ ਵਿੱਚ ਸਾਡਾ ਏਰੀਆ ਤਹਿਸੀਲ ਮੂਨਕ ਦੇ ਵਿੱਚ 2016 ਦੇ ਵਿੱਚ ਗੜੇਮਾਰੀ ਦੀ ਪੈਸੇ ਆਏ ਸੀ ਗਵਰਨਮੈਂਟ ਵੱਲੋਂ, ਜਿਨ੍ਹਾਂ ਦੀਆਂ ਫਸਲਾਂ ਮਰੀਆਂ ਨੇ। ਉਹਦੇ ਵਿੱਚ ਆਹ ਰਿਕਾਰਡ ਹੈ ਜੀ, 26,52,960 ਰੁਪਏ ਆਇਆ ਸੀਗਾ। ਇਹ ਸਾਰੇ ਤਹਿਸੀਲਦਾਰਾਂ ਨੂੰ ਪੈਸੇ ਕਮਾਉਂਦਾ, ਉੱਪਰ ਤੱਕ ਹੀ ਪੈਸੇ ਦਿੰਦਾ ਹੈ। 10-12 ਕਰੋੜ ਦਾ ਘਪਲਾ ਕੀਤਾ ਤੇ ਕਰਵਾਇਆ ਬਲਕਾਰ ਸਿੰਘ ਸਵਾਰੀ ਨੇ ਹੈੱਡ ਹੋ ਕੇ। ਜਿੰਨਾ ਕੁ ਸਾਨੂੰ ਕੋਈ ਰਿਕਾਰਡ ਮਿਲ ਸਕਿਆ ਸੀ, ਰਿਕਾਰਡ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਇੱਕ ਪਰਿਵਾਰ ਦੇ 5-5, 6-6 ਮੈਂਬਰਾਂ ਨੂੰ 3-3, 4-4 ਲੱਖ ਰੁਪਈਆ ਦਿੱਤਾ। ਉਹਦੇ ਵਿੱਚ ਉਹ 50% ਆਪ ਵਾਪਸ ਲੈ ਲਿਆ। ਇੱਕ ਆ ਗੁਰਦੀਪ ਸਿੰਘ, ਪੁੱਤਰ ਨਾਥ ਸਿੰਘ ਹੈ, ਉਹ ਛੋਟੀ ਭਟਾਲ ਦਾ ਬੰਦਾ ਹੈ, ਇੱਥੇ ਹੈ ਨਹੀਂ ਸੀ, ਇੰਗਲੈਂਡ ਰਹਿੰਦਾ ਸੀ। ਉਹਦੇ ਨੂੰ ਵੀ ਚੈੱਕ ਕੱਟਤੇ। ਉਹਨਾਂ ਦਾ ਨੌਕਰ ਹੈ ਸੁੱਚਾ ਸਿੰਘ ਸਨਫ ਗੋਬਿੰਦ ਸਿੰਘ, ਉਸਦੀ ਘਰ ਵਾਲੀ ਹੈ, ਨੌਕਰ ਸੀ, ਉਹਦੇ ਨੂੰ ਜ਼ਮੀਨ ਹੈ ਨਹੀਂ ਸੀ, ਉਹਨਾਂ ਦੇ ਨੂੰ ਵੀ ਚੈੱਕ ਕੱਟਤੇ। ਸਰ ਇਹਦੀ ਕਿਸੇ ਨੇ ਪੜਤਾਲ ਨਹੀਂ ਕੀਤੀ ਬੰਦੇ ਦਾ, ਇੱਕੋ ਹੀ ਇਹਦਾ ਅਸਲੀ ਮੇਰਾ ਤਾਂ ਟੈਂਕੀ ਚੰਡੀਗੜ੍ਹ ਤੱਕ ਜਾਂਦਾ, ਡੀਸੀ ਸਾਹਿਬ ਮੇਰੀ ਜੇਬ 'ਚ ਹੈ। ਸਵਾਰੀਆਂ ਨੇ ਗੱਲ ਕਹੀ, ਕਹਿੰਦੇ ਵੀ ਉਹਦੀ ਤਾਂ ਸ਼ਿਕਾਇਤ ਉਦੋਂ ਕਰ ਹੀ ਨਹੀਂ ਸਕਦੇ ਹੈਗੇ ਨੇ। ਮੈਂ ਸਾਰਾ ਰਿਕਾਰਡ ਲੈ ਕੇ ਸਾਰਾ ਪੇਸ਼ ਕਰਕੇ ਸਾਰਾ ਇਹ ਮੈਂ ਪੋਸਟ ਕੀਤਾ ਜੀ CMO, PMO, ਵਿਜੀਲੈਂਸ ਬਿਊਰੋ। ਵਿਜੀਲੈਂਸ ਨੇ ਹੁਣ ਜਦੋਂ ਇਹ ਕਾਰਵਾਈ ਕਰੀ, ਇਹ ਇਕੱਲਾ ਜਾਣਾ ਸੀ ਜਾਂ ਹੋਰ ਵੀ ਜਾਣੇ ਸੀਗੇ ਨਾਲ ਇਹਦੇ, ਕਿਉਂਕਿ ਐਡਾ ਵੱਡਾ ਸਟਰਕਚਰ ਇਕੱਲਾ ਜਾਣਾ ਤਾਂ ਕੋਈ ਚਲਾ ਨਹੀਂ ਸਕਦਾ ਜੇ ਕਹੀਏ, ਚਲੋ ਇੱਕ ਥਾਂ ਮੈਂ ਗਲਤ ਹੋ ਜੂ ਦੂਜੇ ਥਾਂ। ਇਹ ਬਲਕਾਰ ਪਟਵਾਰੀ ਜੀ ਇੰਨਾ ਸ਼ਾਰਸ ਦਿਮਾਗ ਦਾ ਬੰਦਾ ਹੈ ਵੀ ਇਹ ਸਾਰਿਆਂ ਨੂੰ ਘੇਰਿਆ ਹੋਇਆ ਇਹਨੇ। ਉੱਥੇ ਕੋਈ ਵੀ DSP, SHO, ਤਹਿਸੀਲਦਾਰ, SDM, ਕਾਨੂੰਗੋ ਸਾਰਿਆਂ ਦੇ ਉੱਪਰ ਦੀ ਹੈ। ਇੱਕ ਸਿਆਸਤ ਜਿਹੜੀ ਪਹਿਲਾਂ ਸੀ ਉਹਨਾਂ ਨੂੰ ਆਪ ਮੂੰਹੋਂ ਕਹਿੰਦਾ ਸੀ ਵੀ ਮੈਂ ਅਟੈਚੀਆਂ ਦਿੰਦਾ, ਮੈਂ ਤਾਂ ਪੈਸਿਆਂ ਦੀਆਂ ਅਟੈਚੀਆਂ ਦਿੰਦਾ, ਮੇਰਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ। ਸਤਿ ਸ਼੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਦੇਖਿਆ ਕਿ ਪਟਵਾਰੀਆਂ ਦਾ ਬਹੁਤ ਵੱਡੇ ਤੌਰ 'ਤੇ ਜੇ ਦੇਖੀਏ ਪੂਰੇ ਪੰਜਾਬ ਦੇ ਵਿੱਚ ਹੜਤਾਲ ਵੀ ਕਰੀ ਉਹਨਾਂ ਨੇ, ਉਦੋਂ ਬਾਅਦ ਦੇ ਵਿੱਚ ਜੇ ਕਿਹਾ ਜਾਵੇ ਕਿ ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਅੱਗੇ ਵੱਧਦਾ ਦਿਖਿਆ, ਤਾਂ ਮਕਸਦ ਕੀ ਸੀਗਾ ਆਖਰ ਉਹਦੇ ਵਿੱਚ? ਇੱਕ ਤਾਂ ਭਗਵੰਤ ਮਾਨ ਹੋਰਾਂ ਨੇ ਕਿਹਾ ਸਟੇਜ ਤੋਂ ਕਿ ਮੈਂ ਇਸ ਕਿਸੇ ਵੀ ਤਰ੍ਹਾਂ ਦੇ ਦਬਾਅ 'ਚ ਨਹੀਂ ਆਊਗਾ, ਜਿਹੜੀ ਗੱਲ ਸਹੀ ਆ ਉਹ ਸਹੀ ਅਤੇ ਜਿਹੜੀ ਗਲਤ ਹੈ ਗਲਤ। ਫਿਰ ਗੱਲ ਆਈ ਪਟਵਾਰੀਆਂ ਦੇ, ਹਾਲਾਂਕਿ ਜਿਹੜੇ ਪ੍ਰਧਾਨ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਵਾਧੂ ਸਰਕਲ ਦੇ ਰੱਖੇ ਨੇ। ਇਹ ਪੂਰੇ ਮਸਲੇ 'ਚ ਕਹਿਣ ਦਾ ਮਤਲਬ ਇਹ ਸੀ ਵੀ ਮੁੱਦੇ ਰੱਖੇ ਗਏ, ਪਰ ਬੈਕਗ੍ਰਾਊਂਡ 'ਤੇ ਕੀ ਚੱਲ ਰਿਹਾ ਸੀਗਾ, ਵੱਡੇ ਤੌਰ 'ਤੇ ਅਸਲੀ ਮਸਲਾ ਹੈ ਕੀ ਸੀਗਾ, ਉਹ ਗੱਲ ਕਰਾਂਗੇ। ਕਿਉਂਕਿ ਸਾਡੇ ਨਾਲ ਬਲਵਿੰਦਰ ਸਿੰਘ ਅਤੇ ਸੁਦਰਸ਼ਨ ਸਿੰਘ ਹੈਗੇ ਨੇ ਕਿ ਇਹਨਾਂ ਦੇ ਮਸਲੇ ਤੋਂ ਬਾਅਦ ਹੀ ਇਹ ਵੱਡਾ ਰੌਲਾ ਖੜ੍ਹਾ ਹੋਇਆ, ਪਿੱਛੇ ਵੱਡੇ ਇਤਰਾਜ਼ ਹੈ ਕੀ ਸੀਗੇ? ਜੀ ਦੇਖੇ ਜਿਹੜਾ ਭੁਪਿੰਦਰ ਸਿੰਘ ਜੀ, ਜਿਹੜਾ ਇਹ ਪੂਰਾ ਮਸਲਾ ਖੜਾ ਹੋਇਆ, ਪਹਿਲਾਂ ਤੱਕ ਤਾਂ ਨਹੀਂ ਸੀ ਕਿਸੇ ਨੂੰ ਪਤਾ ਵੀ ਹੋ ਕੀ ਰਿਹਾ, ਪਰ ਜਦੋਂ ਵਿਜੀਲੈਂਸ ਨੇ ਕਾਰਵਾਈ ਸ਼ੁਰੂ ਕਰੀ ਉਦੋਂ ਕੁੱਲ ਨਿਕਲ ਕੇ ਸਾਹਮਣੇ ਆਉਂਦਾ ਵੀ ਐਡੇ ਕਰੋੜਾਂ ਦਾ ਕੋਈ ਮਾਮਲਾ ਉਲਝਿਆ ਹੋਇਆ ਸੀਗਾ। ਇਹ ਤੁਹਾਨੂੰ ਕਦੋਂ, ਤੁਹਾਡੇ ਧਿਆਨ 'ਚ ਆਇਆ ਅਤੇ ਕਦੋਂ ਸ਼ੁਰੂਆਤ ਕਰੀ ਤੁਸੀਂ ਇਹ ਜਿਹੜੀਆਂ ਸ਼ਿਕਾਇਤਾਂ ਕਰੀਆਂ ਨੇ? ਇਹ ਸਰ ਅਸੀਂ ਤਾਂ ਲੱਗੇ ਹੋਏ ਹਾਂ 2 ਸਾਲਾਂ ਤੋਂ ਲੜਾਈ ਲੜਨ, ਕਿਉਂਕਿ ਮੈਂ ਭੁਪਿੰਦਰ ਸਿੰਘ NRI ਫੈਮਿਲੀ ਹੈ ਸਾਡੀ, ਡੂੜੀਆਂ ਪਿੰਡ ਦੇ ਵਿੱਚ, ਮੇਰੇ ਬੱਚੇ ਬਾਹਰ ਨੇ ਵਿਧ ਫੈਮਿਲੀਆਂ, ਅਤੇ ਇਹ ਮੇਰੀ ਜ਼ਮੀਨ ਡੂੜੀਆਂ ਦੇ ਵਿੱਚ ਵੀ ਹੈ, ਢੀਂਡਸਿਆਂ ਦੇ ਵਿੱਚ ਵੀ ਹੈ। ਇਹ ਢੀਂਡਸੇ ਦਾ ਬਲਕਾਰ ਸਿੰਘ ਪਟਵਾਰੀ ਵਿੱਧ ਫੈਮਿਲੀ, ਇਹਦੇ ਭਰਾ ਨੇ, ਹੋਰ ਇਹਦੇ ਮੈਂਬਰ ਨੇ ਲੜਾਈ ਕਰਨ ਵਾਲੇ, ਇਹ ਮੇਰੀ ਜ਼ਮੀਨ ਪਹਿਲਾਂ ਤੋਂ ਡੂੜੀਆਂ ਦੀ ਵੀ ਦੱਬ ਰੱਖੀ ਸੀ ਥੋੜ੍ਹੀ ਜਿਹੀ ਨੇ, ਉਹ ਤੋਂ ਬਾਅਦ ਇਹਨੇ ਮੇਰੀ ਢੀਂਡਸਿਆਂ ਦੀ ਜਿਹੜੀ ਨਵੀਂ ਖਰੀਦੀ ਸੀ, ਹੁਣ 2 ਸਾਲ ਹੋ ਗਏ, ਉਹਦੇ ਵਿੱਚੋਂ ਵੀ ਕੋਈ ਪਾਰਟ ਇਹਨੇ ਦੱਬ ਰੱਖਿਆ। 2 ਵਾਰੀ ਸਰਕਾਰੀ ਨਿਸ਼ਾਨਦੇਹ ਹੋ ਗਈ, ਉਹਨੂੰ ਛੱਡਦਾ ਨਹੀਂ ਹੈਗਾ। ਉਹਦੇ ਬਾਬਤ ਮੈਂ ਅਰਜ਼ੀਆਂ ਐਪਲੀਕੇਸ਼ਨਾਂ ਦਿੰਦਾ ਰਿਹਾ ਅਤੇ ਕਾਰਵਾਈ ਚੱਲੀ ਗਈ, ਪੰਚਾਇਤਾਂ ਹੁੰਦੀਆਂ ਰਹੀਆਂ। ਜਦੋਂ ਸਮਝੌਤਾ ਨਾ ਹੋਇਆ ਫਿਰ ਮੈਂ ਇਹਦੀ ਆਹ ਰਿਕਾਰਡ ਕੱਢਣਾ ਸ਼ੁਰੂ ਕਰਤਾ। ਮੈਨੂੰ ਪਤਾ ਹੈਗਾ ਸੀ ਵੀ ਇਹ ਬੰਦਾ ਬਹੁਤ ਪ੍ਰੋਪਰਟੀ ਬਣਾ ਗਿਆ, ਬੇਈਮਾਨ ਬੰਦਾ, ਲੋਕਾਂ ਦੇ ਇਹਨਾਂ ਨੇ ਧੱਕਾ ਕਰਿਆ ਹੋਇਆ, ਸਾਡੇ ਸਾਰੇ ਇਲਾਕੇ ਨੂੰ ਪਤਾ ਜੀ ਇਹਨੇ। ਮੇਨ ਹੈ ਕੀ ਸੀਗਾ, ਧੱਕਾ ਹੁੰਦਾ ਕੀ ਸੀ? ਕਹਿਣ ਦਾ ਮਤਲਬ ਆਮ ਤੌਰ 'ਤੇ ਅਸੀਂ ਪਟਵਾਰੀਆਂ ਦਾ ਚਲੋ ਜਿੰਨਾ ਕੁ ਦੇਖਦੇ ਹਾਂ ਵਿਜੀਲੈਂਸ ਚੱਕਦੀ ਵੀ ਰਹਿੰਦੀ ਹੈ, ਕਦੇ ਇੰਤਕਾਲਾਂ ਵਾਸਤੇ, ਕਦੇ ਕਾਸੇ ਵਾਸਤੇ, ਕਿਉਂਕਿ ਰਿਕਾਰਡ ਨਾਲ ਜੁੜੀਆਂ ਚੀਜ਼ਾਂ ਹੁੰਦੀਆਂ ਨੇ, ਪੂਰੇ ਰਿਕਾਰਡ ਦਾ ਕੀ ਹੇਰ ਫੇਰ ਸੀਗਾ? ਇਹ ਫਸਲ ਹਾੜੀ ਦੀ 2016 ਦੇ ਵਿੱਚ ਸਾਡਾ ਏਰੀਆ ਤਹਿਸੀਲ ਮੂਨਕ ਦੇ ਵਿੱਚ 2016 ਦੇ ਵਿੱਚ ਗੜੇਮਾਰੀ ਦੀ ਪੈਸੇ ਆਏ ਸੀ ਗੌਰਮੈਂਟ ਵੱਲੋਂ, ਜਿਨ੍ਹਾਂ ਦੀਆਂ ਫਸਲਾਂ ਮਰੀਆਂ ਨੇ। ਉਹਦੇ ਵਿੱਚ ਆਹ ਰਿਕਾਰਡ ਹੈ ਜੀ, ਇਹ ਪੈਸਾ 26,52,960 ਰੁਪਏ ਆਇਆ ਸੀਗਾ, ਟੋਟਲ ਆਇਆ ਸੀ। ਇਹ ਬਲਕਾਰ ਸਿੰਘ ਪਟਵਾਰੀ ਸਾਡੀ ਤਹਿਸੀਲ ਦਾ ਹੈੱਡ ਬਣਿਆ ਹੋਇਆ ਹੈਗਾ, ਇਹ ਸਾਰੇ ਤਹਿਸੀਲਦਾਰਾਂ ਨੂੰ ਪੈਸੇ ਖਵਾਉਂਦਾ, ਉੱਪਰ ਤੱਕ ਹੀ ਪੈਸੇ ਦਿੰਦਾ। ਇਹਨੇ ਸਾਰੀ ਡਿਵਾਈਡੇਸ਼ਨ ਕੀਤੀ ਹੈ ਪੈਸਿਆਂ ਦੀ, ਉਹਦੇ ਵਿੱਚੋਂ ਅਸੀਂ ਮੰਨਦੇ ਹਾਂ ਵੀ ਲਗਭਗ ਇਹਨਾਂ ਨੇ 10-12 ਕਰੋੜ ਦਾ ਘਪਲਾ ਕੀਤਾ ਅਤੇ ਕਰਵਾਇਆ ਬਲਕਾਰ ਸਿੰਘ ਪਟਵਾਰੀ ਨੇ ਹੈੱਡ ਹੋ ਕੇ। ਦਾਅਵੇਦਾਰੀ ਨਾਲ ਕਿਵੇਂ ਪਤਾ ਲੱਗਿਆ ਤੁਹਾਨੂੰ? ਇਹ ਸਾਨੂੰ ਇਹ ਪਤਾ ਲੱਗਿਆ ਸਾਡੇ ਕੋਲ ਆਹ ਜਿਹੜੇ ਚੈੱਕ ਨੇ ਜੀ, ਇਹਦੇ ਵਿੱਚ ਜਦੋਂ ਅਸੀਂ ਪਤਾ ਕਰਿਆ ਪਿੰਡਾਂ 'ਚ ਜਾ ਕੇ, ਜਿੰਨਾ ਕੁ ਸਾਨੂੰ ਕੋਈ ਰਿਕਾਰਡ ਮਿਲ ਸਕਿਆ ਸੀ, ਰਿਕਾਰਡ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਮਿਲਦਾ ਰਿਹਾ। ਇਹ ਇੱਕ ਪਰਿਵਾਰ ਦੇ ਜੀ, ਆ ਦੇਖੋ ਮੈਂ ਇਹ ਨਿਸ਼ਾਨੀਆਂ ਲਾਈਆਂ ਹੋਈਆਂ ਨੇ,
एक एक परिवार के पांच पांच छे छे मैंबर तीन तीन चार चार लख रुपया देता वो 50% आप वापस ले लिया इंग्लैंड रहा भी चेक कटते नौकर है सुचा सिंह सनफ गोविंद सिंह उसकी घरवाली है नौकर सी नौ जमीन है नहीं सी उन्होंने नौ भी चेक कटते सर 41,500 का यह सारी इतने भूरा सिंह लग्या होया सी पटवारी वैसे छोटी पटाल वो बीमार रहिंदा सी उहदा सारा उहदे नाल ठेका कर लिया भी मैं तैनूं इन्ने पैसे दूं तेरे पिंड की डिवाइडेशन मैं करूँगा। अच्छा तो उत्थे बलकार पटवारी ने सारे पिंड दीयां डिवाइडेशन पैसों की कीती है जिन्हां की मार होई सी पर उहदे विच एक सुखवीर सिंह सन ऑफ अमरीक सिंह सी जिहड़ा कि गरीब किसान सी ठेके ते जमीन 20 किले उस टाइम लए होए सी उहनूं कोई पैसा नहीं दिता होरां नूं पैसे दित्ते जिन्हां दे मरे सी इह आपदे चहेतियां नूं दित्ता ਜਾਂ ਕੋਈ ਪਟਵਾਰੀਆਂ ਨੇ ਰਿਸ਼ਤੇਦਾਰੀਆਂ ਸੀ ਜਿਨ੍ਹਾਂ ਨੇ ਇਹਨੂੰ ਕਿਹਾ ਵੀ ਉਹਨਾਂ ਨੂੰ ਦੇ ਦੇ ਉਹਨਾਂ ਨੂੰ ਦੇ ਦੇ ਉਹਨਾਂ ਨੂੰ ਪੈਸੇ ਕਿਉਂਕਿ ਜ਼ਮੀਨ ਹੋਣੀ ਜ਼ਰੂਰੀ ਆ ਉੱਥੇ ਤਾਂ ਜਦੋਂ ਤੁਸੀਂ ਜੇ ਕਹੀਏ ਕਿ ਜਦੋਂ ਗੁਰਦੌਰੀਆਂ ਵੀ ਹੁੰਦੀਆਂ ਨੇਗੀਆਂ ਉਦੋਂ ਫਿਰ ਨਹੀਂ ਪਤਾ ਲੱਗਦਾ ਹੈਗਾ ਵੀ ਆਹ ਜ਼ਮੀਨ ਹੈਗੀ ਆ ਜੀ ਆ ਬੰਦੇ ਨੂੰ ਦੇਤੀ ਇਹਦੀ ਮਿਲੀ ਭੁਗਤ ਹੋਣ ਕਰਕੇ ਇਸ ਦੀ ਜਦੋਂ ਮਿਲੀ ਭੁਗਤ ਹੈ ਜੀ ਇਹਨੂੰ ਕੋਈ ਇਹਦੇ ਰਿਕਾਰਡ ਨੂੰ ਪੁੱਛਦਾ ਨਹੀਂ ਸੀ ਇਹਦੀ ਕਿਸੇ ਨੇ ਪੜਤਾਲ ਨਹੀਂ ਕੀਤੀ ਬੰਦੇ ਦਾ ਇੱਕੋ ਹੀ ਇਹਦਾ ਅਕਸ ਸੀ ਮੇਰਾ ਤਾਂ ਟੈਂਕੀ ਚੰਡੀਗੜ੍ਹ ਤੱਕ ਜਾਂਦਾ ਡੀਸੀ ਸਾਹਿਬ ਮੇਰੀ ਜੇਬ 'ਚ ਹੈ ਹਰੇਕ ਨੂੰ ਇਹ ਤਾਨਾ ਦਿੰਦਾ ਸੀ ਅਗਲਾ ਅਰਜ਼ੀ ਦੇ ਦਿੰਦਾ ਸੀ ਗਰੀਬ ਬੰਦਾ ਅਰਜ਼ੀ ਦੇ ਕੇ ਉਹ ਅਰਜ਼ੀ ਬਸ ਤੁਹਾਨੂੰ ਪਤਾ ਉੱਥੇ ਦੱਬ ਜਾਂਦਾ ਸੀ ਇਹ ਲੋਕਾਂ ਨੇ ਦਮ ਨਿਕਲਿਆ ਅਸੀਂ ਨੇ ਇੱਕ ਸਿਰੜ ਕਰ ਲਈ ਵੀ ਇਹ ਸੱਚਾਈ ਉੱਤੇ ਲਿਆਉਣ ਵਾਸਤੇ ਵੀ ਜਿੱਥੇ ਸਾਨੂੰ ਦਿਓ ਕਾਗਜ਼ ਪੱਤਾ ਜਿਹਦਾ ਹੈਗਾ ਅਸੀਂ ਤਹਾਂ ਤੱਕ ਪਹੁੰਚਾਵਾਂਗੇ ਭਾਈ ਕਿਸੇ ਤੋਂ ਕੋਈ ਇੱਕ ਰੁਪਈਆ ਨਹੀਂ ਲਵਾਂਗੇ ਕਿਸੇ ਦਾ ਤੇਲ ਨਹੀਂ ਪਾਵਾਂਗੇ ਅਸੀਂ ਇੱਕ ਸੇਵਾ ਕਰ ਰਹੇ ਹਾਂ ਗੱਲ ਇਹ ਵੀ ਉੱਠਦੀ ਹੈ ਕਿਉਂਕਿ ਉਹਦੇ ਜਦੋਂ ਇਹ ਮਸਲਾ ਪੂਰਾ ਚੱਲ ਰਿਹਾ ਸੀਗਾ ਜਦੋਂ ਸਰਕਾਰ ਨਾਲ ਸਿੱਧੇ ਆਮਣੋ ਸਾਹਮਣੇ ਹੋ ਗਏ ਜੇ ਕਿ ਇਹ ਰੈਵਨਿਊ ਡਿਪਾਰਟਮੈਂਟ ਸਾਰੇ ਇੱਕ ਤਰ੍ਹਾਂ ਦਾ ਅਤੇ ਪਰਿਵਾਰੀਆਂ ਨੇ ਇਹ ਗੱਲ ਕਹੀ ਕਹਿੰਦੇ ਵੀ ਉਹਦੀ ਤਾਂ ਸ਼ਿਕਾਇਤ ਉਹ ਲੋਕ ਕਰ ਹੀ ਨਹੀਂ ਸਕਦੇ ਹੈਗੇ ਕਰ ਹੀ ਹੋ ਸਕਦਾ ਜਿਹੜਾ ਉਸ ਪਰਿਵਾਰ ਦਾ ਹੋਵੇ ਜਾਂ ਕੋਈ ਇਹ ਬਾਹਰੋਂ ਤਾਂ ਐਲੀਜੀਬਲ ਹੀ ਨਹੀਂ ਰੱਖਦੀ ਅਤੇ ਕਹਿੰਦੇ ਡੀਸੀ ਨੇ ਵੀ ਰਿਪੋਰਟ ਬਣਾ ਕੇ ਭੇਜੀ ਹੈ ਸੀ ਜੀ ਇਹ ਬਹੁਤ ਰਿਪੋਰਟਾਂ ਨੇ ਜੀ ਬਣਾ ਕੇ ਭੇਜੀਆਂ ਹੋਈਆਂ ਨੇਗੀਆਂ ਬਹੁਤ ਪਰ ਉੱਪਰ ਜਾ ਕੇ ਇਹਦੀ ਮਿਲੀ ਭੁਗਤ ਹੋਣ ਕਾਰਨ ਜੀ ਇਹ ਤਾਂ ਇੱਕ ਬੀਬੀ ਦਾ ਮੇਰੇ ਕੋਲ ਐਫੀਡੈਵਿਟ ਆ ਉਹਦੇ ਘਰੇ ਰੌਲਾ ਪਵਾ ਕੇ ਉਹਦੀ ਜ਼ਮੀਨ ਦਾ ਰੌਲਾ ਪਵਾਤਾ ਉਹਨੇ SDM ਦੇ ਦਰਖਾਸਤ ਦਿੱਤੀ ਤਾਂ ਦੋਨੇ ਪਾਰਟੀਆਂ ਉੱਥੇ ਤਰੀਕ 'ਤੇ ਗਈਆਂ ਲਹਿਰਾ ਤਹਿਸੀਲ ਦੇ ਵਿੱਚ SDM ਦੇ ਇਹ ਬੀਬੀ ਉੱਥੇ ਖੜੀ ਸੀ ਇਹਨੂੰ ਬਾਹਰ ਬੁਲਾ ਕੇ ਇਹਦੇ ਨਾਲ ਸਮਝੌਤੇ ਦੀ ਗੱਲ ਕਰਨ ਲੱਗਿਆ ਸਮਝੌਤਾ ਨਾ ਹੋਇਆ ਉਹਦੇ ਪੇਟ 'ਚ ਦੋ ਤਿੰਨ ਚਾਕੂ ਮਾਰੇ ਚਾਕੂ ਪੇਟ ਦੇ ਵਿੱਚ ਹੀ ਰਹਿ ਗਿਆ ਛੱਡ ਕੇ ਭੱਜ ਗਿਆ ਬਲਕਾਰ ਸਿੰਘ ਪਟਵਾਰੀ ਖੁਦ ਆਪ ਇਹਦੇ 'ਤੇ ਪਰਚਾ ਵੀ ਹੋਇਆ ਮੈਡੀਕਲ ਵੀ ਹੋਇਆ ਇਹ ਗੱਲ ਨੂੰ ਤਾਂ ਹੋ ਗਏ ਹੁਣੇ ਜੀ 5-6 ਸਾਲ ਹੋ ਗਏ ਫਿਰ ਉਹ ਮੈਡੀਕਲ ਹੋਇਆ ਉਹਦਾ ਕੋਰਟ 'ਚ ਕੇਸ ਵੀ ਚੱਲਿਆ ਫਿਰ ਉਹਨੂੰ ਕਹਿੰਦਾ ਮੇਰੇ ਨਾਲ ਸਮਝੌਤਾ ਕਰ ਲਿਆ ਉਹਨੇ ਕੀਤਾ ਨਹੀਂ ਤਾਂ ਜੱਜ ਸਾਹਿਬ ਨਾਲ ਮਿਲੀ ਭੁੱਤ ਕਰਕੇ ਉੱਥੇ ਕੇਸ ਰਫਾ ਦਫਾ ਕਰਤਾ ਜੋ ਅੱਜ ਉਹੀ ਕੇਸ ਆਪਣਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਵਿਜੀਲੈਂਸ ਨੇ ਹੁਣ ਜਦੋਂ ਇਹ ਕਾਰਵਾਈ ਕਰੀ ਇਹ ਇਕੱਲਾ ਜਾਣਾ ਸੀ ਜਾਂ ਹੋਰ ਵੀ ਜਾਣੇ ਸੀਗੇ ਨਾਲ ਇਹਦੇ ਕਿਉਂਕਿ ਐਡਾ ਵੱਡਾ ਸਟਰਕਚਰ ਇਕੱਲਾ ਜਾਣਾ ਤਾਂ ਕੋਈ ਚਲਾ ਨਹੀਂ ਸਕਦਾ ਜੇ ਕਹੀਏ ਚਲੋ ਇੱਕ ਥਾਵੇਂ ਗਲਤ ਹੋ ਜੂ ਦੂਜੇ ਥਾਵੇਂ ਇਹ ਬਲਕਾਰ ਪਟਵਾਰੀ ਜਿਹਾ ਇੰਨਾ ਸ਼ਾਰਸ ਦਿਮਾਗ ਦਾ ਬੰਦਾ ਹੈ ਵੀ ਇਹ ਸਾਰਿਆਂ ਨੂੰ ਘੇਰਿਆ ਹੋਇਆ ਇਹਨੇ ਉੱਥੇ ਕੋਈ ਵੀ DSP SHO ਤਹਿਸੀਲਦਾਰ SDM ਕਾਨੂੰਗੋ ਸਾਰਿਆਂ ਦੇ ਉੱਪਰ ਦੀ ਹੈ ਕਿਉਂਕਿ ਇਹਨੇ ਸਾਰੇ ਉੱਪਰ ਤੱਕ ਸਿਆਸਤ ਜਿਹੜੀ ਪਹਿਲਾਂ ਸੀ ਉਹਨਾਂ ਨੂੰ ਆਪ ਮੂੰਹੋਂ ਕਹਿੰਦਾ ਸੀ ਵੀ ਮੈਂ ਅਟੈਚੀਆਂ ਦਿੰਦਾ ਮੈਂ ਤਾਂ ਪੈਸਿਆਂ ਦੀਆਂ ਅਟੈਚੀਆਂ ਦਿੰਦਾ ਮੇਰਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਇਹਦੇ ਵਿੱਚ ਜੇ ਦੇਖੀਏ ਹੁਣ ਜਿਹੜੇ ਠੋਸ ਸਬੂਤਾਂ ਦੇ ਤੌਰ ਤੇ ਜੇ ਲਾਇਆ ਜਾਵੇ ਹੁਣ ਜਿਹੜਾ ਮਾਮਲਾ ਵਿਜੀਲੈਂਸ ਰਜਿਸਟਰ ਕਰਿਆ ਉਹਦੇ ਵਿੱਚ ਇਹ ਗੱਲਾਂ ਗੜੇਮਾਰੀ ਵਾਲਾ ਇੱਕ ਦੂਜਾ ਵੀ ਹੈਗਾ ਇਹਦੇ ਵਿੱਚ ਬਹੁਤ ਕੇਸ ਨੇ ਜੀ ਵਿਜੀਲੈਂਸ ਨੂੰ ਤਾਂ ਏਰੀਆ ਨੇ ਬਹੁਤ ਐਪਲੀਕੇਸ਼ਨਾਂ ਕੱਢੀਆਂ ਹੋਈਆਂ ਨੇ ਲਗਭਗ ਇਹਦੇ ਉੱਪਰ 100 ਐਪਲੀਕੇਸ਼ਨ ਗਈ ਹੋਣੀ ਬਲਕਾਰ ਪਟਵਾਰੀ ਦੇ ਇਕੱਲੇ 'ਤੇ ਲੇਕਿਨ ਇਹਨੇ ਕਿਸੇ ਨੂੰ ਰਾਹ ਨਹੀਂ ਦਿੱਤਾ ਹੈਗਾ ਉਹਦੇ ਵਿੱਚ ਮੇਰੀਆਂ ਐਪਲੀਕੇਸ਼ਨਾਂ ਵੀ ਬਹੁਤ ਗਈਆਂ ਹੋਈਆਂ ਨੇਗੀਆਂ ਮੈਂ ਵੀ ਵਿਜੀਲੈਂਸ ਨੂੰ ਦਿੱਤੀਆਂ ਹੈਗੀਆਂ ਨੇ CMO ਨੂੰ CMO ਨੂੰ ਦਿੱਤੀਆਂ ਨੇ PMO ਨੂੰ ਦਿੱਤੀਆਂ ਨੇ ਮੈਂ ਸਾਰਾ ਰਿਕਾਰਡ ਲੈ ਕੇ ਸਾਰਾ ਪੇਸ਼ ਕਰਕੇ ਸਾਰਾ ਇਹ ਮੈਂ ਪੋਸਟ ਕੀਤਾ ਜੀ CMO PMO ਵਿਜੀਲੈਂਸ ਬਿਊਰੋ ਮੇਰੇ ਬੇਟੇ ਬਾਹਰ ਰਹਿੰਦੇ ਨੇ ਮੈਂ NRE ਫੈਮਿਲੀ ਦਾ ਬੰਦਾ ਅਤੇ ਉੱਥੋਂ ਵੀ ਬਾਹਰੋਂ ਵੀ ਇਹਨੂੰ ਐਪਲੀਕੇਸ਼ਨਾਂ ਪਵਾਈਆਂ ਨੇ ਮੈਂ ਸਾਰੇ ਕਿਤੇ ਔਨਲਾਈਨ ਵੀ ਪਵਾਈਆਂ ਨੇ ਪੋਰਟਲ 'ਤੇ ਵੀ ਪਵਾਈਆਂ ਨੇ ਸ਼ੁਰੂਆਤ ਕਿਵੇਂ ਹੁਣ ਕਿਉਂਕਿ ਤੁਸੀਂ ਤਾਂ ਕਾਫੀ ਸਮੇਂ ਤੋਂ ਲੱਗੇ ਹੋਏ ਹੋ ਇਹ ਲਗਾਤਾਰ ਚੀਜ਼ਾਂ ਇਕੱਠੀਆਂ ਵੀ ਕਰਦੇ ਰਹੇ ਪੂਰਾ ਉਹਦੇ ਚੰਗੀ ਸਰਕਾਰ ਆਉਣ ਕਰਕੇ ਜੀ ਜਿਹੜੀ ਗਰੀਬਾਂ ਦੀ ਸਰਕਾਰ ਹੈ ਸੁਣਨ ਵਾਲੀ ਸਰਕਾਰ ਹੈ ਉਹਨਾਂ ਨੇ ਸਾਡੇ ਸੁਣ ਲਈ ਪਹਿਲਾਂ ਕੋਈ ਸੁਣਦਾ ਨਹੀਂ ਸੀ ਹੁਣ ਸਾਡੀ ਸੁਣੀਆਂ ਜੀ ਸਾਨੂੰ ਮਾਣ ਹੈ ਵੀ ਸਾਨੂੰ ਇਨਸਾਫ਼ ਮਿਲੂਗਾ ਤੁਹਾਨੂੰ ਲੱਗਦਾ ਸੀ ਵੀ ਇਸ ਵਾਰੀ ਜਦੋਂ ਇੰਨਾ ਵੱਡਾ ਵੱਡੇ ਤੌਰ 'ਤੇ ਪੂਰੇ ਪੰਜਾਬ ਦੇ ਪਟਵਾਰੀ ਇੱਕ ਪਾਸੇ ਹੋ ਗਏ ਉਹਨਾਂ ਨੇ ਜੇ ਕਹੀਏ ਸਰਕਾਰ ਦੇ ਨਾਲ ਮੱਥਾ ਲਾ ਲਿਆ ਲੱਗਦਾ ਸੀ ਵੀ ਐਡੀ ਵੱਡੀ ਲੜਾਈ ਚੱਲੂ ਮੁੱਖ ਮੰਤਰੀ ਦਾ ਹੀ ਸੁਣਦੇ ਤੇ ਜੀ ਅਸੀਂ ਤਾਂ ਵੀ ਉਹ ਕਹਿੰਦੇ ਸੀ ਵੀ ਮੈਂ ਜਿਹੜਾ ਵੀ ਕੋਈ
रिश्वत लूगा जां माड़े काम करूगा मैं उन्हें बख्शूंगा नहीं। सानू हौसला थी भी अपनी कदे ना कदे सुनी जाऊगी। पूरा एक जो कहा जाए क्योंकि वो पिछले तो यूनियन ने अपनी मंगा रख दी भी सर्कल नहीं होने चाहिए जी पटवारियों को ज्यादा ज्यादा कम है वो उन्होंने खैर इस चीज़ को जस्टिफाई भी करे भी जो साढ़े को कम इन्ने सर्कलों का तो भाई बंदे तो रखने पैणगे। ये सारा धर्मदार फिर किमें हो होया भी ये तुहाडे वाले मामले करके उदू बाद रजिस्टर होया तुहाडे वाला? ये साडा सारा जो पलंदा असी ने बनाया सीगा लगभग 200 पेजों का यह सारा साडा विजिलेंस नूं गया होया सी सरकार कोले गया होया सी। ਇਹ ਸਰਕਾਰ ਤੇ ਦਬਾਅ ਪਾ ਕੇ ਸਰਕਾਰ ਨੂੰ ਦਬਾਉਣਾ ਚਾਹੁੰਦੇ ਸੀ, ਆਪਣੇ ਲਟੇਰੇ ਪਟਵਾਰੀਆਂ ਨੂੰ ਬਚਾਉਣਾ ਚਾਹੁੰਦੇ ਸੀ। ਸਾਰੇ ਤਾਂ ਨਹੀਂ ਮਾੜੇ ਹੋਣੇ, ਸਾਰੇ ਮਾੜੇ ਨਹੀਂ ਜੀ, ਜਿੰਨੇ ਮਾੜੇ ਲਗਭਗ ਹੈਗੇ ਨੇ ਇਹ 90% ਮਾੜੇ ਨੇ ਜੀ, 10% ਹੋਣਗੇ ਸਾਫ ਸੁਥਰੀ ਛਵੀ ਵਾਲੇ। ਪਰ ਜਦੋਂ ਹਮਾਇਤ ਕਰੀ ਉਹਨਾਂ ਪਟਵਾਰੀਆਂ ਦਾ ਪ੍ਰਧਾਨ ਰਣਵੀਰ ਸਿੰਘ, ਇਹ ਹੈ ਰਣਵੀਰ ਸਿੰਘ ਜੀ ਇਹਦੀ ਹੈਲਪ ਦੇ ਵਿੱਚ ਖੜੇ ਨੇ ਬਲਕਾਰ ਸਿੰਘ ਪਟਵਾਰੀ ਦੇ ਜਾਂ ਦਰਸ਼ਨ ਸਿੰਘ ਜੀ ਦੇ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਹਿਣਾ ਚਾਹੁੰਦਾ ਵੀ ਤੁਹਾਨੂੰ ਪੜਤਾਲ ਕਰਨੀ ਚਾਹੀਦੀ ਹੈ। ਤੁਸੀਂ ਆਪਣੇ ਇੱਕ ਕਰਪਟ ਪਟਵਾਰੀ ਦੀ ਹਮਾਇਤ ਦੇ ਵਿੱਚ ਸੀਐਮ ਸਾਹਿਬ ਨੂੰ ਡਰਾ ਰਹੇ ਹੋ, ਸਰਕਾਰ ਨੂੰ ਡਰਾ ਰਹੇ ਹੋ। ਜਦੋਂ ਸਰਕਾਰ ਨੇ ਸਖਤਾਈ ਕੀਤੀ ਤਾਂ ਤੁਸੀਂ ਆਪਣਾ ਮਸਲਾ ਹੋਰ ਪਾਸੇ ਨੂੰ ਲੈ ਗਏ, ਇਹ ਤਾਂ ਗਲਤ ਗੱਲ ਹੈ। ਤੁਸੀਂ ਹੈਲਪ ਕਰੋ, ਅਸੀਂ ਕਿੰਨੇ ਕੁ ਦਾ ਹੋਊਗਾ ਜੀ ਇਹ ਜਿਹੜਾ ਤੁਹਾਡੇ ਕੋਲ ਕਾਗਜ਼ ਨੇ, ਇਹਨਾਂ ਕਾਗਜ਼ਾਂ ਦੇ ਹਿਸਾਬ ਨਾਲ ਕਿੱਡੇ ਕੁ ਦਾ ਹੁਣ ਤੱਕ ਦਾ ਜੇ ਕਹੀਏ ਕਿ ਘਪਲਾ ਹੋ ਸਕਦਾ ਜਿਹਦੀ ਜਾਂਚ ਚੱਲੂ? ਬਲਕਾਰ ਪਟਵਾਰੀ ਦਾ ਘਪਲਾ ਜਿਹੜਾ ਹੈਗਾ ਕੀਤੇ ਹੋਏ ਘਪਲੇ ਨੇ, 0 ਤੋਂ A ਤੋਂ ਲੈ ਕੇ Z ਤੱਕ ਅਸੀਂ ਘੰਘੋੜ ਕਰੀਏ ਇਹਨੂੰ ਫਰੋਲੀਏ, ਜੇ ਕੋਈ ਵਿਜੀਲੈਂਸ ਬਿਊਰੋ ਇਹਨੂੰ ਬਰੀਕੀ ਦੇ ਵਿੱਚ ਇਹਦੀ ਛਾਣਬੀਣ ਕਰਦੀ ਹੈ ਤਾਂ ਮੈਂ ਦਾਅਵੇ ਨਾਲ ਕਹਿਣਾ ਇਹਦੇ ਕੋਲੋਂ 15-20 ਕਰੋੜ ਮਿਲ ਸਕਦਾ। ਇਹਦੇ ਲੋਕਰਾਂ ਨੂੰ ਜ਼ਬਤ ਕਰੋ, ਤਿੰਨੇ ਭਰਾਵਾਂ ਨੂੰ ਫੜ ਕੇ ਜਿਹੜੀ ਇਹਨਾਂ ਨੇ ਜ਼ਮੀਨ ਬਣਾਈ ਹੈ ਤਿੰਨੇ ਭਰਾਵਾਂ ਨੂੰ ਫੜੋ ਅਤੇ ਇਹਨਾਂ ਦੀਆਂ ਲੇਡੀਜ਼ ਨੂੰ ਫੜੋ, ਜਨਾਨੀਆਂ ਨੂੰ ਅੱਡ ਇਹਨਾਂ ਦੀ ਚੈੱਕ ਕਰੋ, ਇਹਨਾਂ ਦੀ ਪੜਤਾਲ ਕੀਤੀ ਜਾਵੇ। 15-20 ਕਰੋੜ ਦਾ ਘਪਲਾ ਪਟਵਾਰੀ ਦੀ ਫੈਮਿਲੀ 'ਚੋਂ ਨਿਕਲੂਗਾ। ਚਲੋ ਜੇ ਅਖੀਰ 'ਚ ਉਹ ਕਰੀਏ ਜੀ, ਇੰਨੇ ਕਰੋੜਾਂ ਦਾ ਘਪਲਾ ਹੁੰਦਾ ਰਿਹਾ ਕਿਸੇ ਨੂੰ ਫਿਰ ਇਹਦਾ ਮਤਲਬ ਪਤਾ ਨਹੀਂ ਲੱਗਿਆ ਜਾਂ ਤੁਹਾਡੇ ਦਾਅਵੇ ਨੇ ਜਿਹੜੇ ਐਡੀ ਮਜ਼ਬੂਤੀ ਨਾਲ ਹੈਗੇ ਨੇ ਵੀ ਇੰਨੇ ਕਰੋੜ ਦੇ ਘਪਲੇ ਕੱਲ੍ਹ ਨੂੰ ਕਿਉਂਕਿ ਕੋਰਟਾਂ 'ਚ ਜਾਣਾ ਹੈ ਮਸਲੇ? ਨਹੀਂ ਜਾਵਾਂਗੇ ਜੀ, ਗਵਾਹੀ ਵੀ ਦੇਵਾਂਗੇ, ਅਸੀਂ ਆਪਦੇ ਸਬੂਤ ਵੀ ਦੇਵਾਂਗੇ, ਕਿਉਂਕਿ ਵੀ ਜਿਹੜਾ ਇਹ ਘਪਲੇ ਨੇ ਇਹ ਸਾਰੇ ਇਹਨਾਂ ਤੋਂ ਹਰੇਕ ਬੰਦਾ ਦੱਬਦਾ ਸੀ, ਅਲਰਜੀ ਦਿੰਦਾ ਸੀ, ਉੱਥੇ ਟਿਕ ਜਾਂਦਾ ਸੀ। ਹੁਣ ਜਿਹੜੇ ਨੇ ਸਾਨੂੰ ਲੋਕ ਬੁਲਾਉਣ ਡੇ ਰਹੇ ਨੇ ਵੀ ਸਾਨੂੰ ਵੀ ਬੁਲਾ ਲਓ, ਅਸੀਂ ਉਹਨਾਂ ਨੂੰ ਡਰਦਿਆਂ ਨੂੰ ਸਾਥੋਂ ਕਾਗਜ਼ ਵੀ ਮੰਗਦੇ ਨੇ, ਅਸੀਂ ਉਹਨਾਂ ਨੂੰ ਕਾਗਜ਼ ਨਹੀਂ ਦੇ ਰਹੇ ਵੀ ਕਿਤੇ ਦੁਬਾਰੇ ਵਿਕ ਨਾ ਜਾਣ, ਸਾਡੀ ਪੋਲ ਨਾ ਕੱਢ ਦੇਣ। ਅਸੀਂ ਜਿੱਥੇ ਸਾਨੂੰ ਸਰਕਾਰ ਜੇ ਵਿਜੀਲੈਂਸ ਬਿਊਰੋ ਬੁਲਾਊਗੀ ਅਸੀਂ ਜਾਵਾਂਗੇ, ਅਸੀਂ ਜਾਵਾਂਗੇ ਜੀ ਅਸੀਂ। ਪਰ ਇਹਨੂੰ ਕਹਿੰਦੇ ਆ ਇਹੋ ਜਿਹੇ ਬੰਦੇ ਦੇ ਨੱਥ ਪੈਣੀ ਚਾਹੀਦੀ ਹੈ। ਇਹ ਐਫੀਡੇਵਿਟ 7-8 ਨੇ ਜੀ, 7-8 ਸਾਡੇ ਕੋਲ ਜਿਹੜੇ ਆ 7-8 ਅਸੀਂ ਐਫੀਡੇਵਿਟ ਲਏ ਨੇ, ਇਹ ਉਹਨਾਂ ਵੀਰਾਂ ਅਤੇ ਭੈਣਾਂ ਦੇ ਲਏ ਨੇ ਜਿਹੜੇ ਜਮ੍ਹਾਂ ਖੜਨਗੇ ਸਾਡੇ ਨਾਲ। ਐਫੀਡੇਵਿਟ ਦੇਣ ਨੂੰ ਬਹੁਤ ਤਿਆਰ ਸੀ ਪਰ ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੋਰਟ ਕਚਹਿਰੀਆਂ ਜਾਣਾ ਪਊਗਾ ਤਾਂ ਉਹਨਾਂ ਨੇ ਐਫੀਡੇਵਿਟ ਨਹੀਂ ਦਿੱਤੇ, ਉਹਨਾਂ ਤੋਂ ਅਸੀਂ ਲਏ ਨਹੀਂ। ਇਹਨਾਂ ਨੇ ਸਾਡਾ ਏਰੀਆ ਲੁੱਟ ਰੱਖਿਆ, ਬਹੁਤ ਜ਼ਿਆਦਾ ਲੜਾਈਆਂ ਪਵਾਉਂਦੇ ਨੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਘਰਾਂ ਦੇ ਵਿੱਚ, ਧੀਆਂ ਭੈਣਾਂ ਨੂੰ ਲੱਭ ਕੇ ਭੂਆ ਨੂੰ ਲੱਭ ਕੇ ਜ਼ਮੀਨਾਂ ਦਾ ਪਤਾ ਕਰਕੇ ਰੌਲ ਉਹਦੀ ਜ਼ਮੀਨ ਆਪਦੇ ਨੌਂ ਕਰਵਾ ਲੈਂਦੇ ਨੇ। ਇਹਨਾਂ ਦਾ ਬਹੁਤ ਤਕੜਾ ਇੱਕ ਗੈਂਗ ਬਣਿਆ ਹੋਇਆ ਸਾਡੇ ਏਰੀਏ ਦੇ ਵਿੱਚ, 3 ਭਰਾ ਨੇ, ਹੋਰ ਵੀ ਇਹਨਾਂ ਦੇ ਨਾਲ ਬੰਦੇ ਨੇ, ਸਰਪੰਚ ਹੈ, ਉਹ ਰਲ ਕੇ ਅਸਲਾ ਸਭ ਕੋਲ ਹੈ। ਮੇਰਾ ਪੇਚਾ ਤਾਂ ਜੀ ਮੇਰਾ ਨਾ ਡੂੜੀਆਂ, ਮੈਂ ਸਹੁਰੇ ਘਰ ਰਹਿਣਾ, NRI ਫੈਮਿਲੀ ਹੈ ਉਹ, ਮੇਰਾ ਤਾਂ ਕੁਛ ਇਹਨਾਂ ਨੇ ਜ਼ਮੀਨ ਡੂੜੀਆਂ ਦੀ ਦੱਬੀ ਹੋਈ ਹੈ ਥੋੜ੍ਹੀ, ਹੁਣ ਮੈਂ ਨਵੀਂ ਖਰੀਦੀ ਹੈ, ਉਹ ਮੇਰੀ ਨਵੀਂ ਖਰੀਦੀ ਦੇ ਵਿੱਚ 2 ਵਾਰੀ ਸਰਕਾਰੀ ਨਿਸ਼ਾਨਦੇਹੀ ਹੋ ਗਈ, ਉਹਨੂੰ ਫਿਰ ਨਹੀਂ ਛੱਡਦੇ ਹੈਗੇ ਮੇਰੀ। ਇਹ ਗੱਲ ਇਹਨੇ ਜਦੋਂ ਭੁਪਿੰਦਰ ਸਿੰਘ ਨੇ 8 ਕਿੱਲੇ ਜ਼ਮੀਨ ਦੇ ਲਏ ਨੇ ਜੀ, ਇਹਦਾ ਸੌਦਾ ਵੀ ਮਕਰਾਉਂਦੇ ਤੇ ਉਹ। ਹਾਂਜੀ, ਜਾ ਕੇ ਇਹਨੇ ਸਰਹੰਦ ਦੇ ਬੰਦੇ ਤੋਂ ਜ਼ਮੀਨ ਲਈ ਤੀ, ਇਹਦਾ ਸੌਦਾ ਮਕਰਾਉਂਦੇ ਤੇ, ਸੌਦਾ ਮਕਰਾਉਣ ਤੋਂ ਬਾਅਦ ਵੀ ਅਸੀਂ ਆਪ ਇਹ ਜ਼ਮੀਨ ਨੂੰ ਦੱਬਾਂਗੇ, ਆਪ ਇਹ ਸਸਤੀ ਲਵਾਂਗੇ। ਉਦੋਂ ਬਾਅਦ ਜੀ ਉਹਨਾਂ ਨੇ ਕੀ ਕੀਤਾ, ਇਹਦੇ 1.5 ਕਿੱਲੇ 'ਚ ਪਹਿਲੀ ਵੱਟ ਪਾ ਲਈ, ਨਿਸ਼ਾਨਦੇਹੀ ਤੋਂ ਇਹਦੀ ਛੱਡੀ ਨਹੀਂ, ਸਾਡਾ ਆ ਰੱਪੜਿਆ ਜੀ। ਜਦੋਂ ਇਹ ਸਾਡੀ ਅੱਜ 1.5 ਕਿੱਲਾ ਦੱਬਦਾ, ਕੱਲ੍ਹ ਨੂੰ ਇਹ ਬਾਹਰ ਵੱਗ ਗਿਆ, ਇਹਦੇ 40 ਕਿੱਲਿਆਂ 'ਤੇ ਵੀ ਕਬਜ਼ਾ ਕਰਨਗੇ। ਆ ਗੱਲ ਜਦੋਂ ਇਹ ਹੈ ਤਾਂ ਗੱਲ ਬਿਲਕੁਲ ਇਹਨਾਂ ਦੀ ਸਹੀ, ਭੁਪਿੰਦਰ ਸਿੰਘ ਹੋਰਾਂ ਦੀ ਅਤੇ ਨਾਲ ਜੇ ਦਰਸ਼ਨ ਹੋਰਾਂ ਦੀ ਗੱਲ ਕਰੀਏ, ਕਿਉਂਕਿ ਇਹ ਸਾਰਾ ਰਿਕਾਰਡ ਜਾਂਚਣ ਵਾਲਾ ਹੈ, ਕਿਉਂਕਿ ਪੂਰੇ ਰਿਕਾਰਡ ਦਾ ਜਿਸ ਤਰ੍ਹਾਂ ਦੇ ਨਾਲ ਇਹ ਮਸਲਾ ਉਲਝਿਆ ਹੋਇਆ ਉਹਦੇ ਨਾਲ ਨਾਲ ਗੱਲ ਕੀ ਹੈ, ਜਦੋਂ ਕਰੋੜਾਂ ਦੀ ਐਡੀ ਹੇਰ ਫੇਰ ਨਜ਼ਰ ਪੈਂਦੀ ਹੈ ਤਾਂ ਖੈਰ ਸ਼ੁਰੂਆਤ ਤਾਂ ਕਰੀਏ ਬਿਜ਼ਨਸ ਨੇ, ਪਰ ਗੱਲ ਇਹ ਹੈ ਵੀ ਇਹਨੂੰ ਬਿਲਕੁਲ ਬਰੀਕੀ ਤੌਰ 'ਤੇ ਦੇਖ ਕੇ ਜਾਣਾ ਪਊਗਾ, ਤਾਂ ਹੀ ਕਰਕੇ ਕੱਲ੍ਹ ਜਾ ਕੇ ਜਦੋਂ ਇਹ ਜਿਹੇ ਕੇਸ ਨੇ ਜਿਹੜੇ ਉਹ ਕੋਰਟ ਦੇ ਵਿੱਚ ਸਟਰੋਂਗ ਹੋਣੇ ਨੇ, ਕਿਉਂਕਿ ਵਾਹ ਇਸ ਵਾਰੀ ਪਟਵਾਰੀਆਂ ਨਾਲ ਆ। ਸੀਨੀਅਰ ਵੀਡੀਓ ਮਿਸਟਰ ਮਿਤੇਜ ਦੇ ਨਾਲ ਸੁਮਿਤ ਸਿੰਘ ਰੋਜ਼ਾਨਾ ਸਪੋਰਟਸ ਟੀਵੀ ਚੰਡੀਗੜ੍ਹ।